असा घुमण फिरण आया वञे इतां डैम है, बिया एक डैम है, पहला एक डैम है, उनकी वीडियो बढ़िया सब एक साइड डैम है ते ए डैम दा ना कहनी आदा पे मैं कह दा को आसे भाई तारीफ करवे छन डैम दा ना मैं कोई नहीं आंदा तुसा बस तो को ए है के खूबसूरत माहौल ते खूबसूरत पानी दे नजारे दिखाउने हन असा के चलो एक वीडियो बना के नु ते हुन करेने असा वीडियो शुरू करन तो पहले सारा चैनल को सब्सक्राइब कर के सारे चैनल को सब्सक्राइब कर के सो घंटी दा बटन दबा के सो वाला सा करेने वीडियो शुरू लोग कारें ते जीपें ते लेदे पवे आंदे पे दूरो दूरो घूमण फिरण वास्ते ते डैम है मैं पहाड़ियां चढ़दा वना खूबसूरत पहाड़ियां पहाड़ियां तो नजार रहे ते फुल माहौल नाल आसे भाई वे एंजॉय करने वदन आसे भाई जी सुन मैं सब के हाल चाल हाल चाल विराम है बस तन हाल ही में ना अंत हाल बेहाल था वदन आई ना हां बस क्या पोदे वादे चांद्र चेहरा था महाराज के देखा नमाज बाद ज पढ़ेज पोसी हबीब पहले है तैदी सेवा काबा वाल भी चमेज पोसी ब्याह है काफिर तक क्या है असगर अकीदा वाल भी अटल है मेरा यार को ता मैं मनावा पहले खुदा खुदा है मनीज पोसी ते तुसा खूबसूरत माहौल है कि इतना लोग मछिया लाया वदन हूँ शाम का टाइम है कम से कम त्रै चार का टाइम है असा इस टाइम टाइम ना आया कि लाजा इतना टाइट करके इंजॉय कर गए हूँ भी इतना आए हैं कि मौसम ठंडा थींदा होने आवाम इस तरह आती पी है कि जिमें साडा हेड ते एडे ओडे माहौल नहीं होता इतना उ बिल्कुल माहौल है पिया आवाम आँदी है बड़ा रश खश होंगे बड़ा प्रोटोकॉल माहौल होंगे तो तुआको अस जितों डैम का पानी गुजरता पे वो जाए दिखे ने तो इतों पिछों का नज़ारा दिखा सही घूमते ना पठान बैठे थे और थले आसे भाई उन्होंने पैन मच्छी मरने बैठे से डैम ही मच्छी होंगी है भाई सने दे सारे बेसन यार बोतल तो पकड़ सारे पिछों दोस्त पठान दोस्त सारे के इन्होंने मोटरसाइकिल खड़न पे रिजवान भाई जुलते पे हो ना ना हाल ते टुरते फिर दे वाला जुलते हो कितना मैंने पे हो हाल ही ते थी मत दे अच्छा जुलो जुलो मैं डैम दिखावा ते दूसरा ला जाए बंदे ए पीछे भाई सारे दे पे था मच्छी मरे ने बटन बड़ी मच्छी ते शिकार ए डैम दा पानी वेंदा पे जरी मेन जाए अस तो गोरी खेने ते पीछे खूबसूरत माहौल देखो रिजवान भाई क्या है मैं के आया मोटरसाइकिल है ते वेंदा 60 70 दी स्पीड पे तो सुई भी रखे ना सुई चढ़ी पई है मीटर दी सुई तेरे को दा भाई जान मीटर मीटर दी सुई देखो तू 50 ते सुई खड़ी 50 ते सुई खड़ी है खड़े मोटरसाइकिल इतने रफ्तार है तेरे चल पोंदा सी ए ता 116 दी स्पीड 17 दी स्पीड च वेंदा सी जवान भी की है मॉल चल पसंद है यार एक छोटा जरा ओही वाला शेर थी वने जरा मुझको नहीं आता कोई और सुना दो मैं शेर सुना रहा हूं जरा गौर से सुनो मुझे नहीं आता किसी और से सुनो यो पूजा है प्यारे जवान भाई दा जरा एक बना ते तो साले दे पे बड़ा ही पीछे खूबसूरत माहौल है यार पहाड़ियां है कितना खूबसूरत माहौल है ना क्योंकि अस जिम्मे गांव दे विच है तो सारा गांव दे माहौल देख देख अस खुद जली इथो ते जले नजारे दे असा ने यार काश अस इथो दे होंदे बस इथो ते नीचे तो को अगर वीडियो अच्छी लगदी पे हो तो यार सारे चैनल को जरूर सब्सक्राइब कर लेता करो क्योंकि अस भी मेहनत करे ने हर जगह ते वेने है क्योंकि घूमण फिरण वेने है हर जगह दे नजारे दे वीडियो बने ने इहो जे नजारे तो को कौन दिखेंदे यार भैया ऐसा हर जगह दी मेहनत करे ने के वीडियो बने ने क्यों वीडियो बने ने रिजवान भाई दसाई ने को क्योंकि तुसा घर बैठे सैर कर के असा ते चलो बाहर टोर फेर के तो को सैर करवे ने आ खुद भी करे ने नाल चाने के जड़े दोस्त भी रहे जेन पे जड़े नहीं बाहर आ सकदे एक मसला जी में गांव दे होन ओ गांव दे बंदे अक्सर घटवा दोन जड़े बाहर निकल ले गांव दे बंदे अक्सर घर रहे ने ते घर रह के भी सैर के छन छुल मेला लावे ते असा चढ़दे होते पहाड़ी दे उत्ते ते ਸਾਰੀ ਤੇ ਸਾਹ ਫੁੱਲ ਚੜਿਆ ਵਸੇ ਸਾਹ ਸਾਰ ਹੁਣ ਦਾ ਸਾਹ ਦੇਖੋ ਸਾਹ ਸੈ ਉੱਤੇ ਤਲੇ ਆਂਦੇ ਵੇਂਦੇ ਖੜਨ ਤੇ ਇਹ ਨਾ ਹੋਵੇ ਮੈਂ ਮੰਜੇ ਦਾ ਇੰਤਜ਼ਾਮ ਨਾ ਕਰਨਾ ਪਵੇ ਤੇ ਤੁਸਾਂ ਕੀ ਸਮਝੇ ਗਾਲ ਹੋਆ ਹੈ ਅੱਛਾ ਪਿੱਛੋ ਦਾ ਮਾਹੌਲ ਤੇ ਤੁਸਾਂ ਦੇਖੋ ਯਾਰ ਮਾਹੌਲ ਆਏ ਹਾਏ ਹੈ ਕਿਤਨਾ ਖੂਬਸੂਰਤ ਨਜ਼ਾਰਾ ਔਰ ਦੂਰ ਦੂਰ ਤੱਕ ਅੱਜ ਯਾਰ ਮੈਂ ਕੋ ਰਿਜ਼ਵਾਨ ਭਾਈ ਬੜਾ ਅੱਛਾ ਲੱਗਦਾ ਹੁੰਦਾ ਕਿਉਂਕਿ ਅੱਜ ਵਾਸ ਖੜ ਵਗੈਰਾ ਕਹੀ ਗਨ ਕਹਿੰਦੀ ਹੈ ਆਪਣੀ ਹੈ ਆਪਣੀ ਨਹੀਂ ਨਹੀਂ ਕੱਪੜੇ ਦੀ ਹੈ ਆਪਣੀ ਹੈ ਤੁਸਾਂ ਦੇ ਪਾਸ ਸਭ ਤੋਂ ਔਖਾ ਕੰਮ ਕੀ ਹੈ ਤੁਹਾਨੂੰ ਪਤਾ ਹੈ ਪਹਾੜੀ ਤੇ ਤੋਂ ਚੜੋ ਵਲਾ ਟੁਰਣ ਦਾ ਟਾਈਮ ਅਲਵਾ ਮਾਰ ਸਭ ਤੋਂ ਔਖਾ ਕੰਮ ਹੀ ਹੋਇਆ ਸੀ ਅਸਾਂ ਤਾਂ ਅਲਵੇਂ ਦੇ ਵਦੇ ਨਾਲ ਵਾਲਾ ਕਿ ਬੰਦੀ ਟੁਰਦੇ ਵਦੇ ਸਾਰੇ ਤੇ ਸਾਹ ਚੜ ਗਏ ਕਿਆ ਬਾਤ ਯਾਰ ਤੱਕ ਡੈਮ ਅਸਾਂ ਨਹੀਂ ਦਿਖਿਆ ਤਾਂ ਕਿਉਂਕਿ ਇਹ ਜਿਤਨਾ ਖੂਬਸੂਰਤ ਹੈ ਅਸਾਂ ਤੇ ਚੜਾ ਹੈ ਸਟੈਪ ਬਾਈ ਸਟੈਪ ਬਣਾ ਸਟੈਪ ਬਾਈ ਸਟੈਪ ਬੜਾ ਹੀ ਪਿਆਰਾ ਮਾਹੌਲ ਚਲੋ ਯਾਰ ਦਿਖਾਈ ਦੇਨੇ ਆ ਕਿ ਟੁੱਟਿਆ ਕਿਆ ਲੱਗਿਆ ਮੈਂ ਆ ਇਹ ਸ਼ੁਰੂ ਕਰਨ ਪਰੋ ਕੇ ਲੱਗਿਆ ਮੈਂ ਇਹਦੇ ਤੇ ਓਏ
ਡਿੱਠੇ ਪਏ ਸਟੈਪ ਬਾਈ ਸਟੈਪ ਸਟੈਪ ਬਾਈ ਸਟੈਪ ਇਹ ਬਣਿਆ ਪਿਆ ਉੱਤੋਂ ਵਾਲਾ ਪਾਣੀ ਡਾਂਦਾ ਪਿਆ ਉਹ ਜਿਵੇਂ ਇੱਕ ਫਿਲਮ ਮੈਚ ਦੇਖਦੇ ਹੋ ਤਾਂ ਕਿੱਦਾਂ ਡਾਇਰੈਕਟ ਮੂਵੀ ਔਨਲਾਈਨ ਡਿੱਟਾ ਹੋ ਜਿਵੇਂ ਪਹਾੜੀਆਂ ਦੇ ਉੱਤੋਂ ਚਸ਼ਮੇ ਦੇ ਪਾਣੀ ਡਾਣਾ ਆਏ ਹਾਏ ਹਾਏ ਅਤੇ ਸੰਗੇ ਮਾਰ ਮਾਰ ਮਿੱਟੇ ਜਹਿੰਦੀ ਪਾਸੋਂ ਘਰ ਮਿੱਟੇ ਰਿਜ਼ਵਾਨ ਬਾਈ ਜਲਦੀ ਆਵੇ ਦੇ ਪੈ ਪ੍ਰੋਟੋਕੋਲ ਮਾਹੌਲ ਉਰਦੂ ਵੀ ਕੰਮ ਦੀ ਹੈ ਕਦੇ ਤੁਹਾਨੂੰ ਸੁਣਾਵਾਂਗਾ ਕਿ ਇਤਨਾ ਉਰਦੂ ਮੇਰੀ ਅੱਛੀ ਹੈ ਅਤੇ ਤੁਹਾਨੂੰ ਮੈਂ ਕਈ ਵਾਰ ਇਤਨਾ ਅੱਛਾ ਉਰਦੂ ਸੁਣਾਵਾਂਗਾ ਕਿਸੇ ਵੀ ਲੋਕ ਮੈਂ ਅਤੇ ਬਸ ਮੈਂ ਕੋਈ ਲੱਗਦਾ ਅਗਲਾ ਵਲੋਗ ਤੁਸੀਂ ਨਾ ਦੇਖ ਸੋ ਅਤੇ ਸਾਰੇ ਵਲੋਗ ਜਿਹੜੇ ਜਿਹੜੇ ਬੰਦੇ ਨੇ ਸਨ ਉਹਨਾਂ ਦਾ ਸ਼ੁਕਰੀਆ ਅਦਾ ਕਰ ਰਹੇ ਹਾਂ ਕਿ ਚਲੋ ਉਹਨਾਂ ਦੀ ਮਿਹਰਬਾਨੀ ਹੈ ਕਿ ਸਾਡੀ ਗੰਜਾ ਮਾਰਿਆ ਵੀਡੀਓ ਜਾਂ ਵਲਾਈ ਦੇ ਦੇਣ ਅਤੇ ਲਿਹਾਜ਼ਾ ਇਹ ਯਾਰ ਅਸਾਂ ਲੋਕ ਵੀ ਇਹ ਕੋਸ਼ਿਸ਼ ਕਰ ਰਹੇ ਨੇ ਕਿ ਚੰਗੀ ਤੋਂ ਚੰਗੀ ਵੀਡੀਓ ਗਿਣਗੇ ਕੀ ਹੈ ਅਜੀ ਕਿਵੇਂ ਗੱਲ ਹੈ ਅਸ ਬਈ ਕੋਸ਼ਿਸ਼ ਸਾਡੀ ਇਹ ਹੁੰਦੀ ਹੈ ਕਿ ਅਸਾਂ ਵੀ ਚੰਗੀ ਤੋਂ ਚੰਗੀ ਵੀਡੀਓ ਗਿਣਗੇ ਅੱਜ ਇੱਥੇ ਇੱਕ ਡੈਮ ਹੈ ਕਿਉਂਕਿ ਇੱਥਾਂ ਬਲੋਚਿਸਤਾਨ ਦੇ ਵਿੱਚ 7-8 ਡੈਮ ਤਾਂ ਉਸ ਨੂੰ ਪਤਨੀ ਘੱਟ ਹੀ ਪਤਾ ਗਿਆ ਨਹੀਂ ਪੂਰਾ ਅਤੇ ਦੂਜੇ ਤੀਜੇ ਡੈਮ ਤਾਂ ਆਉਂਦੇ ਪਏ ਅਸਾਂ ਕਿ ਹਰ ਜਗ੍ਹਾ ਦਾ ਪਾਣੀ ਬੜਾ ਅਜੀਬ ਅਜੀਬ ਬੜੇ ਸਟੈਪ ਸਟੈਪ ਆਏ ਹੈ ਇਹ ਤੁਸੀਂ ਮਾਹੌਲ ਦੇਦੇ ਪਾਓ ਸੋ ਕਿਤਨਾ ਖੂਬਸੂਰਤ ਹੈ ਕਿਤਨਾ ਪਿਆਰਾ ਮਾਹੌਲ ਹੈ ਰਿਜ਼ਵਾਨ ਬਾਈ ਦੱਸੇ ਸੋ ਸਾਰਾ ਬਾਈ ਜਾਨ ਸਰ ਪਰ ਪਹਾੜੀਆਂ ਦਾ ਦਿਖਾ ਪਰ ਪਹਾੜੀ ਫੁੱਲਾਂ ਪੈ ਦੇਖ ਇੰਦਰ ਬਾਈ ਹੁਣੇ ਤੂੰ ਦੇ ਦੇਖ ਤਾਂ ਉਹ ਹੀ ਦੇਖ ਤਾਂ ਦੇ ਬਾਈ ਮੈਂ ਇਹ ਦੇਖਣਾ ਤੁਸੀਂ ਲਾਜ਼ਮੀ ਦੇਖਣਾ ਹੀ ਦੇ ਯਾਰ ਖੂਬਸੂਰਤ ਮਾਹੌਲ ਇਹਦਾ ਸੂਰਜ ਡਾਇਰੈਕਟ ਮੂੰਹ ਤੇ ਆਉਂਦਾ ਪੈ ਤਾਂ ਇਹ ਸਾਈਡ ਤੇ ਜਿਤਨਾ ਖੂਬਸੂਰਤ ਹੈ ਚਲੋ ਥੋੜਾ ਦਿਖੇਂਦੇ ਹੈ ਕਿਆ ਨਾ ਇਹ ਸਾਈਡ ਤੇ ਯਾਰ ਥੋੜਾ ਸੂਰਜ ਦੀ ਵਜ੍ਹਾ ਤੋਂ ਨਾ ਬੜੀ ਹੁੰਦੀ ਬੰਦੀ ਜਦੋਂ ਇਹ ਸਾਈਡ ਤੇ ਪਹਾੜੀਆਂ ਬੜੀਆਂ ਖੂਬਸੂਰਤ ਉਸਤਾਦ ਜੀ ਇਹ ਮਰੀ ਦਾ ਮੰਜ਼ਰ ਹੀ ਹੈ ਪਿਆ ਮਰੀ ਦਾ ਮੰਜ਼ਰ ਕਿ ਆਇਆ ਜੋ ਮਰੀ ਅਜ ਵਧਦੇ ਆ ਕਿ ਕਿਤਨਾ ਖੂਬਸੂਰਤ ਮਾਹੌਲ ਹੁਣ ਤੋਂ ਕੋਈ ਕਲੇਅਰ ਹਰਸ਼ ਨਜ਼ਰ ਆਉਂਦੇ ਪਏ ਸੀ ਅਤੇ ਬਿਲਕੁਲ ਫਿੱਟ ਅੱਜ ਜਿੱਥੇ ਵੀ ਪਿੱਛੋਂ ਦਾ ਮਾਹੌਲ ਅਸਾਂ ਤਾਂ ਕੈਮਰੇ ਦੇ ਵਿੱਚੋਂ ਦੇਖਦੇ ਹੋ ਪਿੱਛੋਂ ਦਾ ਮਾਹੌਲ ਅਤੇ ਤੁਸੀਂ ਤਾਂ ਔਨਲਾਈਨ ਦੇਖ ਸਕਦੇ ਨਾ ਕਿ ਕਿਵੇਂ ਹੈ ਪਿਆ ਬੜਾ ਹੀ ਪਿਆਰਾ ਮਾਹੌਲ ਅਸਾਂ ਤਾਂ ਯਾਰ ਥੱਕ ਪਏ ਯਾਰ ਚਲੋ ਉਹਦੇ ਤਨ ਦੀ ਕੰਧ ਵਿੱਚ ਡਲ ਪੈ ਗਈ ਹੈ ਓਏ ਜੀ ਤਵੱਜੋ ਏ ਫੁੱਲ ਤਵੱਜੋ ਸੀ ਉਹਦੇ ਤਨ ਦੀ ਕੰਧ ਵਿੱਚ ਡਲ ਪੈ ਗਈ ਹੈ ਥਪ ਥੁਪ ਆਇਆਂ ਵੱਲ ਪੈ ਗਈ ਹੈ ਮੌਤ ਕੋ ਰਿਜ਼ਵਾਨ ਸਾਜੋ ਮੇਰੇ ਜ਼ਿੰਦਗੀ ਆਖਰ ਗੱਲ ਪੈ ਗਈ ਹੈ ਹਾਏ ਹਾਏ ਇਸ ਸਾਈਡ ਤੇ ਕਿਲੀਆਂ ਬੜਾ ਹੀ ਪਿਆਰ ਮੋਲ ਯਾਰ ਮੈਂ ਤਾਂ ਥੱਕ ਪਿਆ ਤੇ ਬੜੀ ਯਾਰ ਕੋਸ਼ਿਸ਼ ਕੀਤੀ ਤੇ ਪਹਾੜੀ ਤੇ ਚੜ੍ਹਨ ਦੀ ਹੁਣ ਤੇ ਚੜ੍ਹਾ ਹੈ ਵੱਧਾ ਮੈਂ ਬੁੱਢਾ ਕਿਹਦੇ ਦਾ ਮਾਹੌਲ ਲਿਖਾਉਂਦਾ ਤੇ ਇਹਦੇ ਤੇ ਪਵੇ ਸਾਰਾ ਇਹ ਪਾਣੀ ਹੈ ਜਮ੍ਹਾਂ ਥਿਆ ਹੋਇਆ ਪਾਣੀ ਹੈ ਪਿਆ ਤੇ ਜਮ੍ਹਾਂ ਥਿਆ ਹੋਇਆ ਪਾਣੀ ਵਾਲਾ ਇਵੇਂ ਡੈਮ ਦੇ ਜ਼ਰੀਏ ਸਟੈਪ ਬਾਈ ਸਟੈਪ ਵਾਲਾ ਇਵੇਂ ਤਲੇ ਆਉਂਦੇ ਇਹਦੇ ਤੇ ਪਵੇ ਸਹੀ ਖੂਬਸੂਰਤ ਮਾਹੌਲ ਹੈ ਕੋਈ ਬੰਦਾ ਇਹ ਜਗ੍ਹਾ ਦੀ ਸੈਰ ਕਰਨਾ ਚਾਹੇ ਸੋ ਕਮੈਂਟ ਲਾਜ਼ਮੀ ਸਾਰੇ ਸੋ ਅਸਾਂ ਤੱਕ ਇਹ ਜਗ੍ਹਾ ਦੀ ਸੈਰ ਕਰਵੇ ਸੋ ਯਾਰ ਬਈ ਜੀ ਜੀ ਹੁਣ ਰਿਜ਼ਵਾਨ ਬਈ ਅਸਾਂ ਜੁਲਨੇ ਵਾਪਸੀ ਅੱਛਾ ਤੇ ਕਿਉਂਕਿ ਬਈ ਜਾਤ ਜੁਲਨੇ ਬਈ ਜਾ ਬੜੀ ਖੂਬਸੂਰਤ ਹੈ ਪਈ ਸਹੀ ਤੇ ਉਹ ਜਾਤ ਜੁਲਨੇ ਹੁਣ ਕਿਉਂ ਵਾਸਤੇ ਕਰੇ ਨੇ ਅਲਾਫੇਸ ਅਲਾਫੇਸ ਤੇ ਵਟ ਮਿਲ ਸੋ ਅਸਾਂ ਇਨਸ਼ਾਅੱਲਾ ਇੱਕ ਨਵੀਂ ਵੀਡੀਓ ਦੇ ਨਾਲ ਨਵੀਂ ਵੀਡੀਓ ਨਾਲ ਤੇ ਤੁਸੀਂ ਯਾਰ ਵੰਨਣ ਵੰਨਣ ਯਾਰ ਇੱਕ ਛੋਟੀ ਜਿਹੀ ਵਲਾ ਵਲਾ ਗੱਲ ਕਰੇ ਨੇ ਉਹਦੀ ਰਿਕੁਐਸਟ ਹੁੰਦੀ ਹੈ ਇੱਕ ਸਾਡੀ ਜ਼ਬਰਦਸਤੀ ਗੱਲ ਉਹਦੇ ਨਾਲ ਜ਼ੋਰ ਹੈ ਸਾਡਾ ਨਾ ਕਰਜ਼ ਲਾਣਾ ਹੈ ਭਲੇ ਸੋ ਖਾਲੀ ਤਾਂ ਕਿਆ ਕਰੇ ਸੋ ਆਏ ਹੁਸਨ ਦੇ ਸ਼ਾਹੋ ਫਕੀਰ ਲੋਕ ਹੈ ਖਰਾਇਤ ਰਹੇ ਚਾ ਦੁਆ ਕਰੇ ਸੋ ਇੱਕ ਤੁਹਾਡੇ ਸਹੀ ਜੇ ਸ਼ੇਅਰ ਹੈ ਕਿ ਯਾਰ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਈ ਤਾਂ ਕਰੋ ਤੇ ਵਤ ਮਿਲ ਸੋ ਸਾ ਅਗਲੀ ਵੀਡੀਓ ਨਾਲ ਅੱਲਾ ਹੁਣ ਸਾ ਸਭ ਇਜਾਜ਼ਤ ਦਿੱਤੀ ਮੈਂ ਇਜਾਜ਼ਤ ਦੇ ਜਾ ਇਜਾਜ਼ਤ ਗਿੰਦੇ ਪੈ ਨਾ ਸਹੀ ਅੱਛਾ ਮੈਂ ਕੋ ਜਾਣ ਦੇਣਾ ਪੇ ਮੈਂ ਤੂੰ ਵਾਂਝ ਤੇ ਮੈਂ ਆਵੇ ਨਾ ਠੀਕ ਹੈ ਜੀ ਅੱਲਾ ਹਾਫਿਜ਼